नमस्कार आदाब सत श्री अकाल हमदर्द टीवी देखने वाले सारे दर्शकों का स्वागत है प्रोग्राम इमीग्रेशन मैटर्स दे विच मैं हां तरनजीत कौर घुमण हाजरां जी लैके तुहाडा अपना प्रोग्राम जिहदे विच असीं गलबात करांगे कैनेडियन इमीग्रेशन संबंधी कुछ ताज़ा अपडेट्स आईया ने इस वीक की स्टार्टिंग कैनेडियन इमीग्रेशन जी अपडेट्स आईया ने बारे तुहाडे नाल जानकारी साझी करांगे। इस तो इलावा कैनेडियन इमीग्रेशन नूं लैके तुहाडा कोई सवाल है अपनी प्रोफाइल डिस्कस करना चाहते हो या फिर अपना प्रोसैस डिस्कस करना चाहते हो तो तुसीं सानूं अज्ज ते लाइव प्रोग्राम विच कॉल कर सकते हो। तुहाडे सवालों का भी इंतजार रहेगा। अज्ज काफ़ी जिहड़े ड्रॉ निकल रहे हैं लगातार वो बारे तुहानूं जानकारी देवांगे। H1B वीजा होल्डर्स वालों के लिए कैनेडा ने अपने डोरस ओपन कर दिए हैं वो बारे तुहानूं जानकारी देवांगे। इस तो इलावा भी कुछ मुद्दे आ जिद बारे असं गलबात करेंगे साढ़े नाल जुड़ चुके हैं जी जानकारी देने लिए तुहाडे सवालों के जवाब देने लिए ICC इमीग्रेशन तो मिस्टर मनु दत्ता जी सत श्री अकाल सर। तरनजीत थैंक यू वेरी मच। सब तो पहला तो तुहानू ते सारे ही भैणा भरावां नू ICC इमीग्रेशन की समुची टीम वालों MD मनु दत्ता नाल डी रिपोर्टिलो वालों सत श्री अकाल नमस्कार आदाब एंड थैंक यू वेरी मच फॉर हैविंग अस ऑन एयर। तरनजीत की हाल चाल ने सर? ऑल गुड थैंक यू। इमीग्रेशन की गल की जाए कहते कैनेडा की इमीग्रेशन की जो गल आती है तो इमीग्रांट्स ने बहुत वड्डा योगदान पाया जी इस वक्त 40 मिलियन के करीब आबादी हो चुकी है। सो इमीग्रांट जे ना हो कैनेडा की आबादी बढ़ना भी मुश्किल है। तरन तुसी बिल्कुल ठीक कह रहे हो जी। तकरीबन 2.43% जिहड़ा पॉपुलेशन राइज है वह बाय बर्थ हैगा। बाकी सारा इमीग्रेंट्स के उत्ते फोकस किया जा रहा है कि इमीग्रेंट्स करके होया है एंड 40 मिलियन इज नॉट अ स्मॉल नंबर एंड एदे विच इस टाइम पर जे कनेडियन पॉपुलेशन की गल करिए बहुत वड्डी पॉपुलेशन इमीग्रेंट्स की हैगी। 75% पॉपुलेशन जी है इस टाइम कैनेडा दे विच ओ इमीग्रेंट्स की हो चुकी है। इमीग्रेंट्स की ओपरचुनिटीज़ भी इस वक्त काफ़ी दिख रही ने ते होर ज़्यादा मतलब टैलेंट नूं इस वक्त काफ़ी कैनेडा वाल आकर्षित करन की कोशिश की जा रही है कैनेडा इमीग्रेशन विभाग के वलों। सब तो पहला जो कुछ ड्रॉ सामने आए ने उहदी गल कर लिए कल भी कुछ ड्रॉ निकले ने अज भी है तो आने वाले समय में भी कहा जा रहा कि आने की संभावना हैगी है। थोड़ी जी वो जानकारी देिए कि किन्ना दे ड्रॉस निकले ने किवें इनविटेशन आए ने। तरन कल जो ड्रॉ सीगा 4,42 एप्लीकेंट्स पिक किए गए हैं। सो वो जो ड्रॉ सीगा वो बेसिकली कंबाइंड ड्रॉ सीगा जिद एक्सप्रेस एंट्री ट्रेड्स एंड कनेडियन एक्सपीरियंस क्लास सारे ही ड्रॉस नू टारगेट किया गया सारी ऑक्यूपेशन टारगेट किया गया सीगा। बट अज जो ड्रॉ होया वो हैल्थ केयर स्पेसिफिक ड्रॉ होया। सो असी काफ़ी देर तो सुनते आ रहे थे कि हैल्थ केयर या ऑक्यूपेशन स्पेसिफिक ड्रॉ शुरू होने वाले ने इमीग्रेशन मिनिस्टर ने उसी पावर देती। सो अज फाइनली नोवा स्कोशिया दे विच प्रेस कॉन्फ्रेंस हुई तो हैल्थ मिनिस्टर कैनेडा दे ते इमीग्रेशन मिनिस्टर नाल सीगे एंड उत्थे अनाउंसमेंट की गई तो उत्थे उस टाइम पर ड्रॉ आउट होया तो 500 इनविटेशन अज दिए गए हैं तरन जी एंड 476 पॉइंट्स के कट ऑफ से गया है। पहला ऑक्यूपेशन स्पेसिफिक ड्रॉ है जिद फिजिशियंस डॉक्टर्स डेंटिस्ट ऑप्टोमेट्रिस्ट फिजियोथेरापिस्ट टैक्नीशियंस नर्सिस आ सारे टारगेट किए गए थे। सो दिस इज़ द फर्स्ट ड्रॉ इन द हिस्टरी। हुण असी होर इहो ड्रॉ देखा अज पहला ड्रॉ 500 का इस वास्ते कटाया गया बिकॉज टेस्ट है हाले राइट एंड सैकेंड ड्रॉ हैल्थ का 5 July को एक्सपैक्टेड है जिद 1500 इनविटेशन होर दिते जाने हैं। सो वो स्कोर हो सकता थले होर चले जाए। हुण इस तो बाद एक तरन जी होर इस वीक के साइंस टेक्नोलॉजी इंजीनियरिंग एंड मैथमैटिक्स डॉ ड्रॉ भी एक्सपैक्टेड है अज वैनसडे हो गया। सो प्रॉबली बाय फ्राइडे वी विल हैव अनदर ड्रॉ जिहड़ा स्टेम दे उत्ते टारगेट किते करेगा। सो स्टेम दे विच की आ जांदे ने तरन जी सिविल इंजीनियर्स आ गए आर्किटेक्ट्स आ गए एनालिस्ट आ गए डाइट मैथमेटिशियंस आ गए उस तो बाद IT दे सॉफ्टवेयर दे जिन्हें भी इंजीनियर्स है सारे उहदे विच फॉल करते हैं। सो अगला जिहड़ा ड्रॉ 2 दिन बाद असीं होर देखांगे। असीं बड़ी 8 June तो कहिंदे पए सीगे कि कोई ड्रॉ आउट नहीं होया। सो नाल दी नाल ड्रॉज आउट होने शुरू हो गए हैं। सर जिवें तुसीं गल कीती आ ड्रॉज की आप हुणे प्रोग्राम तो पहला डिस्कस कर रहे थे कि लगभग कहिंदे इतिहास के हुण तक 1975 तो बाद फस्ट टाइम है कि फस्ट थ्री क्वार्टर के जी एडे वे लैवल के उत्ते जी इनविटेशन दिए गए हैं। बिल्कुल दरअसल जी पहले 3 quarters के 1,45,000 इनविटेशन दिए गए हैं जी 1972 तो बाद जो तो अभी रिकॉर्डिंग रिकॉर्ड डाटा एनालाइज हो रहा है उस तो बाद फस्ट टाइम इन द हिस्टरी होया जी कि 1,45,000 इनविटेशंस एक साल दे विच PR दिती गई है 1,45,000 लोगों को।
ਜਿਵੇਂ ਤੁਸੀਂ ਗੱਲ ਕੀਤੀ ਹੈ 5 ਲੱਖ ਦਾ ਹਰ ਸਾਲ ਦਾ ਟੀਚਾ ਜਿਹੜਾ 2025 ਤੱਕ ਦਾ ਰੱਖਿਆ ਗਿਆ, ਡਰੋਸ ਤੇ ਡਰੋਸ ਲਗਾਤਾਰ ਆ ਰਹੇ ਨੇ, ਪਰ ਹੁਣ ਇਹ ਥੋੜ੍ਹਾ ਜਿਹੜੇ ਆ ਕਹਿੰਦੇ ਆ ਕਿ ਹੁਣ ਟੈਕਨੀਕਲ ਜਾਂ ਫਿਰ ਸਕਿੱਲਡ ਫੀਲਡ ਵੱਲ ਜਾਣ ਨੂੰ ਜ਼ਿਆਦਾ ਹੁਣ ਤਰਜੀਹ ਦੇ ਰਿਹਾ, ਇਹ ਵਾਲੇ ਓਕੂਪੇਸ਼ਨਸ ਵਾਲਿਆਂ ਨੂੰ ਹੁਣ ਜ਼ਿਆਦਾ ਐਡਵਾਂਟੇਜ ਹੋਣ ਵਾਲਾ ਆ। ਤਰਨ 6 ਓਕੂਪੇਸ਼ਨਸ 6 ਸਟ੍ਰੀਮਸ ਹਾਈਲਾਈਟ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਹੈਲਥ ਕੇਅਰ ਵਾਸ ਦਾ ਫਸਟ ਸਟ੍ਰੀਮ, ਬਿਕੋਜ਼ ਹੈਲਥ ਕੇਅਰ ਦੇ ਵਿੱਚ ਬਹੁਤ ਜ਼ਿਆਦਾ ਸ਼ਾਰਟੇਜਿਸ ਇਸ ਟਾਈਮ ਹੈਗੀਆਂ। ਇੱਕ ਡਾਟਾ ਹੋਰ ਨਿਕਲ ਕੇ ਆਇਆ ਤਰਨ, 2017 ਤੋਂ ਲੈ ਕੇ 2022 ਤੱਕ ਤਕਰੀਬਨ 10,000 ਨਰਸਿਸ ਨੇ ਨਿਊ ਪੀਅਰ ਮਿਲੀ ਹੈ। ਓਕੇ, 10,000 ਡਾਕਟਰਸ ਤਕਰੀਬਨ ਹੈਗੇ ਨੇ, 4,400-4,500 ਡਾਕਟਰਸ ਫਿਜ਼ੀਸ਼ੀਅਨਸ ਹੈਗੇ ਨੇ ਜਿਨ੍ਹਾਂ ਨੇ ਪੀਆਰ ਲਿੱਤੀ ਹੈ 2017 ਤੋਂ ਲੈ ਕੇ 2022 ਦੇ ਵਿੱਚ। ਸੋ ਇਸੇ ਤਰ੍ਹਾਂ ਜਿਹੜਾ ਡਾਟਾ ਹੈਗਾ ਆ ਉਹ 2,500 ਦੇ ਆਸ ਪਾਸ ਡੈਂਟਿਸਟ ਹੈਗੇ ਨੇ। ਸੋ ਆਹ ਡਾਟਾ ਨਿਕਲ ਕੇ ਆਇਆ, ਸੋ ਵੀ ਰੀਅਲੀ ਨੀਡ ਟੂ ਟਾਰਗੇਟ। ਇਸ ਟਾਈਮ ਕੈਨੇਡਾ ਦੇ ਵਿੱਚ ਅਸੀਂ ਹੈਲਥ ਸਰਵਿਸਿਜ਼ ਦੇ ਵਿੱਚ ਬਹੁਤ ਸਾਰੀਆਂ ਸ਼ਾਰਟੇਜਿਸ ਦੇਖ ਰਹੇ ਹਾਂ, ਬਹੁਤ ਸਾਰੇ ਲੋਕਾਂ ਨੂੰ ਹਾਲੇ ਈਵਨ ਫੈਮਿਲੀ ਫਿਜ਼ੀਸ਼ੀਅਨ ਵੀ ਨਹੀਂ ਮਿਲਦਾ ਪਿਆ, ਸੋ ਉਹ ਵਾਕ ਇਨ ਦੇ ਵਿੱਚ ਜਾ ਕੇ ਫਾਇਦਾ ਲੈ ਰਹੇ ਨੇ। ਸੋ ਐਬਸੋਲੂਟਲੀ ਵੀ ਨੀਡ ਟੂ ਡਰਾਮੈਟਿਕਲੀ ਚੇਂਜ ਥਿੰਗਸ ਜੇ ਅਸੀਂ ਚੀਜ਼ ਨੂੰ ਇੰਪਰੂਵ ਕਰਨਾ ਚਾਹੁੰਦੇ ਹਾਂ। ਸੋ ਇਮੀਗ੍ਰੇਸ਼ਨ ਮਿਨਿਸਟਰ ਜਿਹੜੇ ਇਸ ਟਾਈਮ ਕਰ ਰਹੇ ਨੇ, ਵੀ ਨੀਡ ਟੂ ਸੈਲਿਊਟ ਹਿਮ, ਬਿਕੋਜ਼ ਹਰ ਆਦਮੀ ਨੂੰ ਕੋਈ ਵੀ ਪੋਜੀਸ਼ਨ ਦੇ ਵਿੱਚ ਆਉਂਦਾ ਉਹਨੂੰ ਟਾਈਮ ਲੱਗਦਾ ਆਪਣੀ ਗ੍ਰੈਸਪ ਕਰਦਿਆਂ ਕਰਦਿਆਂ, ਬਟ ਦ ਵੇ ਹੀ ਇਜ਼ ਮੂਵਿੰਗ, ਹੀ ਇਜ਼ ਡੂਇੰਗ ਸਮ ਅਮੇਜ਼ਿੰਗ ਥਿੰਗਸ ਐਟ ਦਿਸ ਮੂਮੈਂਟ। ਓਕੂਪੇਸ਼ਨ ਸਪੈਸਿਫਿਕ ਡਰੋਜ਼, ਐਬਸੋਲੂਟਲੀ ਦਿਸ ਇਜ਼ ਅ ਵੈਰੀ ਵੈਰੀ ਵੈਲਕਮ ਸਟੈਪ। ਹੁਣ ਹੈਲਥ ਕੇਅਰ ਇੱਕ ਹੋ ਗਿਆ ਜੀ, ਦੂਸਰਾ ਹੋ ਗਿਆ ਸਟੈਮ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥਮੈਟਿਕਸ, ਇਹਦੇ 'ਚ ਇੰਜੀਨੀਅਰਸ ਆ ਗਏ, ਮੈਥਮੈਟੀਸ਼ੀਅਨਸ ਆ ਗਏ, ਡਾਟਾ ਐਨਾਲਿਸਟ ਆ ਗਏ, ਉਹ ਸਾਰੇ ਆਈ ਟੀ ਵਾਲੇ ਆ ਗਏ, ਉਹ ਸਾਰੇ ਇਸ ਸਟੇਟ ਦੇ ਵਿੱਚ ਆ ਗਏ। ਉਸ ਤੋਂ ਬਾਅਦ ਟਰਾਂਸਪੋਰਟੇਸ਼ਨ ਇੱਕ ਹੋਰ ਹੈਗਾ, ਤੀਸਰਾ ਟਰਾਂਸਪੋਰਟੇਸ਼ਨ ਦੇ ਉੱਤੇ ਹੈ, ਚੌਥਾ ਐਗਰੀਕਲਚਰ ਬੇਸਡ ਹੈਗਾ ਹੈ। ਸੋ ਆਹ ਚੀਜ਼ਾਂ, ਪੰਜਵਾਂ ਹੈਗਾ ਟ੍ਰੇਡਸ ਦੇ ਉੱਤੇ, ਜਿਹੜੇ ਅਸੀਂ ਕਹਿੰਦੇ ਹਾਂ ਕੰਟਰੈਕਟਰਸ ਹੈਗੇ ਨੇ, ਪਲੰਬਰਸ ਹੈਗੇ ਨੇ, ਇਲੈਕਟ੍ਰੀਸ਼ੀਅਨਸ ਹੈਗੇ ਨੇ, ਵੈਲਡਰਸ ਹੈਗੇ ਨੇ, ਉਹ ਟ੍ਰੇਡ ਹੋ ਗਏ। ਸੋ ਛੇਵਾਂ ਜਿਹੜਾ ਓਕੂਪੇਸ਼ਨ ਜਿਹੜੇ ਉੱਤੇ ਫੋਕਸ ਕੀਤਾ ਜਾ ਰਿਹਾ, ਉਹ ਫ੍ਰੈਂਚ ਸਪੀਕਿੰਗ ਦੇ ਉੱਤੇ, ਬਿਕੋਜ਼ ਫਰੈਂਕੋਫੋਨਸ ਦੀ ਜਿਹੜੀ ਪਾਪੂਲੇਸ਼ਨ ਹੈਗੀ ਹੈ ਕਾਫੀ ਘੱਟਦੀ ਜਾ ਰਹੀ ਹੈਗੀ ਹੈ, ਐਂਡ ਕੁਛ ਪ੍ਰੋਵਿੰਸਿਸ ਦਾ ਟੋਟਲੀ ਫਰੈਂਕੋਫੋਨ ਫ੍ਰੈਂਚ ਸਪੀਕਿੰਗ ਹੈਗੇ ਨੇ, ਜਿਸ ਤਰ੍ਹਾਂ ਕਿਊਬੈਕ ਕਹਿ ਲਈਏ ਅਸੀਂ, ਨਿਊ ਬ੍ਰੰਸਵਿਕ ਕਹਿ ਲਈਏ, ਟੋਟਲੀ ਫ੍ਰੈਂਚ ਸਪੀਕਿੰਗ ਪ੍ਰੋਵਿੰਸਿਸ ਹੈਗੇ ਨੇ, ਕੁਛ ਟਾਊਨਸ ਤਾਂ ਬਿਲਕੁਲ ਐਕਸਕਲੂਸਿਵਲੀ ਫ੍ਰੈਂਚ ਸਪੀਕਿੰਗ ਹੈਗੇ ਨੇ। ਸੋ ਉਹ ਕਮੀ ਵੀ ਪੂਰੀ ਕਰਨ ਵਾਸਤੇ ਉਹਨਾਂ ਨੇ ਫ੍ਰੈਂਚ ਸਪੀਕਿੰਗ ਨੂੰ ਟਾਰਗੇਟ ਕੀਤਾ। ਸੋ ਇਟ ਵਿਲ ਬੀ ਅ ਗੁੱਡ ਈਅਰ ਐਜ਼ ਫਾਰ ਐਜ਼ ਇਮੀਗ੍ਰੇਸ਼ਨ ਇਜ਼ ਕੰਸਰਨ, ਜਿਹੜਾ 4,65,000 ਦਾ ਅਸੀਂ ਟਾਰਗੇਟ ਲੈ ਕੇ ਚੱਲ ਰਹੇ ਹਾਂ 2023 ਦਾ, ਆਈ ਥਿੰਕ ਵੀ ਵਿਲ ਫਾਰ ਐਕਸੀਡ ਦਿਸ ਟਾਰਗੇਟ। ਕੱਲ੍ਹ ਕੁਝ ਅਨਾਊਂਸਮੈਂਟਸ ਵੀ ਹੋਈਆਂ ਨੇ ਜਿਹਦੇ ਵਿੱਚ H1B ਵੀਜ਼ਾ ਬਾਰੇ ਗੱਲਬਾਤ ਕੀਤੀ ਗਈ ਆ, ਸੋ ਥੋੜ੍ਹਾ ਜਿਹਾ ਇਹ ਵੀ ਜਾਣਕਾਰੀ ਦਿਓ, ਕਿਉਂਕਿ H1B ਵੀਜ਼ਾ ਆਮ ਤੌਰ 'ਤੇ ਜਿਹੜਾ US ਦੇ ਵੱਲ ਪ੍ਰੋਫੈਸ਼ਨਲਸ ਜਾ ਰਹੇ ਨੇ ਉਹਨਾਂ ਨੂੰ ਦਿੱਤਾ ਜਾ ਰਿਹਾ, ਪਰ ਹੁਣ ਕੈਨੇਡਾ ਉਹਨਾਂ ਨੂੰ ਆਪਣੇ ਵੱਲ ਨੂੰ ਅਟਰੈਕਟ ਕਰ ਰਿਹਾ ਵਾ। ਬਿਲਕੁਲ, ਤਾਂ ਇੱਕ ਨਾ ਇੱਥੇ ਕਾਨਫਰੰਸ ਹਰ ਸਾਲ ਹੁੰਦੀ ਹੈਗੀ, ਕੁਲੀਅਨ ਕਾਨਫਰੰਸ ਉਹਦੇ ਕਹਿੰਦੇ ਹੈਗੇ। ਓਕੇ, ਕੁਲੀਅਨ ਕਾਨਫਰੰਸ ਦੇ ਵਿੱਚ ਸਟਾਰਟਅਪਸ ਨੂੰ ਹਾਈਲਾਈਟ ਕੀਤਾ ਜਾਂਦਾ ਹੈ, ਟੈਕ ਕੰਪਨੀਜ਼ ਦਾ ਉੱਥੇ ਆਉਂਦੀਆਂ, ਪਾਰਟੀਸਪੇਟ ਕਰਦੀਆਂ, ਇੰਡੀਵਿਜੁਅਲਸ ਆਉਂਦੇ ਨੇ, ਸੋ ਟੈਕਨੋਲੋਜੀ ਦੇ ਨਾਲ ਜਿਹੜੇ ਰਿਲੇਟਡ ਹੈਗੇ ਨੇ। ਹੁਣ ਹੋਇਆ ਕੀ ਹੈਗਾ, ਇਸ ਟਾਈਮ 'ਤੇ ਜੇ ਗੱਲ ਕਰੀਏ, 4 ਲੱਖ ਦੇ ਆਸ ਪਾਸ H1B ਵੀਜ਼ਾ ਹੋਲਡਰਸ USA ਦੇ ਵਿੱਚ ਬੈਠੇ ਹੋਏ ਨੇ। ਪਿੱਛੇ ਅਸੀਂ ਗੱਲ ਬਹੁਤ ਜ਼ਿਆਦਾ ਸੁਣ ਰਹੇ ਸੀਗੇ ਕਿ H1B ਵੀਜ਼ਾ ਹੋਲਡਰਸ ਨੂੰ ਲੇ ਆਫ ਹੋ ਗਈਆਂ ਹੋਈਆਂ ਉੱਥੇ, ਐਂਡ ਕਈਆਂ ਨੂੰ ਵਾਪਸ ਜਾਣਾ ਪੈ ਰਿਹਾ। ਸੋ ਆਹ ਇੱਕ ਟੈਲੈਂਟ ਹੈਗਾ, ਬਿਕੋਜ਼ ਜਿਹੜਾ ਵੀ H1B ਦੇ ਉੱਤੇ ਬੈਠਾ ਹੈ ਤਰਨ ਜੀ, ਇੱਕ ਤਾਂ ਉਹ ਐਜੂਕੇਸ਼ਨ ਲੈ ਕੇ ਬੈਠਾ, ਦੂਸਰਾ ਉਹਦੇ ਕੋਲ ਕਮਿਊਨੀਕੇਸ਼ਨ ਅੱਛੀ ਹੈਗੀ ਹੈ, ਏਜ ਭਾਵੇਂ ਜ਼ਿਆਦਾ ਹੋ ਗਈ, ਸੋ ਕੈਨੇਡਾ ਉਹ ਟੈਲੈਂਟ ਨੂੰ ਵੀ ਗ੍ਰੈਸਪ ਕਰਨਾ ਚਾਹੁੰਦਾ। ਸੋ ਹੁਣ ਇਹ ਜਿਹੜਾ ਪਾਇਲਟ ਸ਼ੁਰੂ ਕੀਤਾ ਜਾ ਰਿਹਾ, ਇਹਦੇ ਵਿੱਚ 10,000 ਨੂੰ ਟਾਰਗੇਟ ਕੀਤਾ ਜਾ ਰਿਹਾ। ਸੋ 4 ਲੱਖ ਨੂੰ ਅਸੀਂ ਟਾਰਗੇਟ ਨਹੀਂ ਕਰ ਰਹੇ, ਪਾਇਲਟ ਹੈਗਾ, ਸੋ ਪਾਇਲਟ ਦੇ ਵਿੱਚ 10,000 ਐਪਲੀਕੈਂਟਸ ਨੂੰ ਟਾਰਗੇਟ ਕੀਤਾ ਜਾ ਰਿਹਾ। 16 ਜੁਲਾਈ ਆਨਵਰਡਸ ਵੀ ਵਿਲ ਸਟਾਰਟ ਐਕਸੈਪਟਿੰਗ ਦੀਜ਼ ਐਪਲੀਕੇਸ਼ਨਸ। ਸੋ ਉਹਦੇ ਵਿੱਚ 10,000 ਲੋਕ ਜਿਹੜੇ USA ਦੇ ਵਿੱਚ ਬੈਠੇ ਨੇ ਉਹਦਾ ਫਾਇਦਾ ਲੈ ਸਕਦੇ ਨੇ। ਸੋ ਉਹ ਆ ਕੇ ਕੈਨੇਡਾ ਦੇ ਵਿੱਚ 3-3 ਸਾਲ ਦੇ ਵੀਜ਼ੇ ਦੇ ਉੱਤੇ ਆ ਸਕਦੇ ਨੇ, ਆਪਣੇ ਆਪ ਨੂੰ ਐਕਸਪਲੋਰ ਕਰ ਸਕਦੇ ਨੇ, ਆਪਣੀ ਓਪਰਚੁਨਿਟੀਜ਼ ਦੇਖ ਸਕਦੇ ਨੇ। ਸੋ ਕੀ ਵੀਜ਼ਾ ਲੈਣ ਲਈ ਉਹਨਾਂ ਨੂੰ ਕੋਈ LMIA ਕੋਈ ਜੌਬ ਆਫਰ ਦੀ ਜ਼ਰੂਰਤ ਹੋਏਗੀ ਜਾਂ ਇਹ ਬੌਂਡਿਡ ਹੋਏਗਾ, ਵਰਕ ਪਰਮਿਟ ਜਾਂ ਓਪਨ ਹੋਏਗਾ? ਤਰਨ ਜੀ, ਹਲੇ ਇਹਦੀ ਅਪ ਡਿਟੇਲਸ ਆਣੀਆਂ ਹੋਰ ਬਾਕੀ ਹੈਗੀਆਂ, ਬਟ 99% ਇਟ ਵਿਲ ਨਾਟ ਬੀ ਬੌਂਡਿਡ, LMIA ਦੀ ਲੋੜ ਨਹੀਂ ਪਏਗੀ, ਐਂਡ ਇਹਦੇ ਵਿੱਚ ਸਟ੍ਰੇਟ ਆ ਸਕਦੇ ਨੇ, ਫਸਟ ਕਮ ਫਸਟ ਸਰਵਿਸ ਦੇ ਬੇਸਿਸ ਦੇ ਉੱਤੇ ਐਪਲੀਕੇਸ਼ਨਸ ਪਿਕ ਹੋਣਗੀਆਂ। ਤਰਨ ਜੀ, ਜਿਹੜੇ ਉਹਨਾਂ ਦੇ ਡਿਪੈਂਡੈਂਟ ਹੋਣਗੇ ਤੇ ਉਹ ਵੀ ਕੀ ਨਾਲ ਆ ਸਕਦੇ ਹੋਣਗੇ? ਬਿਲਕੁਲ ਤਰਨ ਜੀ, ਉਹਨਾਂ ਦੇ ਡਿਪੈਂਡੈਂਟਸ ਨੂੰ ਵੀ ਡਿਪੈਂਡੈਂਟ ਵੀਜ਼ਾ ਮਿਲੇਗਾ, ਉਹ ਆ ਕੇ ਪੜ੍ਹ ਸਕਦੇ ਨੇ, ਜੌਬ ਕਰ ਸਕਦੇ ਨੇ, ਬੱਚੇ ਸਟੱਡੀ ਕਰ ਸਕਦੇ ਨੇ। ਸੋ ਐਬਸੋਲੂਟਲੀ ਉਸੇ ਤਰ੍ਹਾਂ ਹੀ ਐਪਲੀਕੇਸ਼ਨਸ ਪ੍ਰੋਸੈਸ ਹੋਣਗੀਆਂ। ਇੱਕ ਇਹਨਾਂ ਨੇ ਹੋਰ ਅਨਾਊਂਸਮੈਂਟ ਕੀਤੀ ਹੈ ਜਿਹੜੇ ਖਾਸ ਤੌਰ 'ਤੇ ਵਰਕ ਪਰਮਿਟ ਹੋਲਡਰਸ ਨੇ, ਕਿ ਉਹਨਾਂ ਦੇ ਵਿੱਚ ਵੀ ਫਲੈਕਸੀਬਿਲਟੀ ਕਾਫੀ ਲੈ ਕੇ ਆਏ ਨੇ। ਪਹਿਲਾਂ ਸੀ ਕਿ 6 ਮਹੀਨੇ ਤੋਂ ਜ਼ਿਆਦਾ ਦੀ ਸਟੱਡੀ ਨਹੀਂ ਕਰ ਸਕਦੇ, ਅਤੇ ਹੁਣ ਉਹਨਾਂ ਨੂੰ ਵੀ ਸਟੱਡੀ ਕਰਨ ਦੀ ਓਪਰਚੁਨਿਟੀਜ਼ ਦਿੱਤੀਆਂ ਜਾ ਰਹੀਆਂ। ਬਿਲਕੁਲ ਤਰਨ ਜੀ, ਐਬਸੋਲੂਟਲੀ, ਹੁੰਦਾ ਕੀ ਸੀਗਾ, ਕੋਈ ਵੀ ਕੈਨੇਡਾ ਦੇ ਵਿੱਚ ਕੋਈ ਵੀ ਪੜ੍ਹਾਈ ਕਰ ਸਕਦਾ ਹੈ, ਜੇ ਉਹਨਾਂ ਨੂੰ ਸਟੱਡੀ ਕਰਨੀ ਹੈਗੀ ਹੈ 6 ਮਹੀਨੇ ਤੋਂ ਘੱਟ ਕੋਰਸ ਹੈ, ਤਾਂ ਸਟੱਡੀ ਵੀਜ਼ਾ ਲੈਣ ਦੀ ਉਹਨੂੰ ਰਿਕੁਆਇਰਮੈਂਟ ਨਹੀਂ ਹੈਗੀ ਐਪਲੀਕੈਂਟ ਨੂੰ। ਸੋ ਅੱਜ ਇਹ ਚੇਂਜਸ ਕਿਉਂ ਕੀਤੀਆਂ ਗਈਆਂ, ਬਿਕੋਜ਼ ਕੈਨੇਡੀਅਨ ਗਵਰਨਮੈਂਟ ਚਾਹੁੰਦੀ ਕਿ ਜਿਹੜਾ ਵੀ ਬੰਦਾ ਵਰਕ ਪਰਮਿਟ 'ਤੇ ਹੈਗਾ, ਜਿਹੜਾ ਵੀ ਐਪਲੀਕੈਂਟ ਵਰਕ ਪਰਮਿਟ 'ਤੇ ਕੈਨੇਡਾ ਦੇ ਵਿੱਚ ਹੈਗਾ ਆ,
ਉਹਦੇ ਕੋਲ ਓਪਰਚੁਨਿਟੀ ਹੋਣੀ ਚਾਹੀਦੀ ਹੈ ਜੇ ਉਹ ਆਪਣੇ ਸਕਿੱਲਸ ਨੂੰ ਇੰਪਰੂਵ ਕਰਨਾ ਚਾਹੁੰਦਾ ਹੈ, ਆਪਣੇ ਸਕੋਰਸ ਨੂੰ ਇੰਪਰੂਵ ਕਰਨਾ ਚਾਹੁੰਦਾ ਆ, ਉਹ ਐਪਲੀਕੇਸ਼ਨ ਆਪਣੀ ਲਗਾ ਸਕੇ। ਸੋ ਜਿੰਨੇ ਵੀ ਦੋਸਤ ਸਾਡੇ ਇਸ ਟਾਈਮ 'ਤੇ ਕੈਨੇਡਾ ਦੇ ਵਿੱਚ ਹੈਗੇ ਨੇ, ਜੇ ਤੁਹਾਡੇ ਪੁਆਇੰਟਸ ਨਹੀਂ ਬਣ ਰਹੇ ਜਾਂ ਕੋਈ ਓਪਰਚੁਨਿਟੀ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਤੁਸੀਂ ਇਸ ਚੀਜ਼ਾਂ ਦੇ ਉੱਤੇ ਫੋਕਸ ਜ਼ਰੂਰ ਕਰੋ, ਬਿਕੋਜ਼ ਤੁਸੀਂ ਟੈਕਨੀਕਲੀ ਆਪਣਾ ਸਕੋਰ ਇੰਪਰੂਵ ਕਰ ਸਕਦੇ ਹੋ। ਐਂਡ ਹੁਣ ਇੱਕ ਸਾਲ ਦੀ ਪੜ੍ਹਾਈ ਕਰੋ, ਦੋ ਸਾਲ ਦੀ ਕਰੋ, ਤਿੰਨ ਸਾਲ ਦੀ ਕਰੋ, ਜਦ ਤੱਕ ਦਾ ਤੁਹਾਡਾ ਵੈਲਿਡਿਟੀ ਆਫ ਵਰਕ ਪਰਮਿਟ ਹੈਗਾ, ਤਾਂ ਤੱਕ ਦੀ ਤੁਸੀਂ ਪੜ੍ਹਾਈ ਆਰਾਮ ਨਾਲ ਲੈ ਸਕਦੇ ਹੈਗੇ। ਸੋ ਇਹਦੇ ਵਿੱਚ ਜਿਵੇਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਹੁੰਦੇ ਨੇ, ਆਲਰੇਡੀ ਉਹਨਾਂ ਨੇ ਸਟੱਡੀ ਕਰ ਲਈ ਹੈ, ਉਸ ਤੋਂ ਬਾਅਦ ਉਹ ਜਦੋਂ ਵਰਕ ਪਰਮਿਟ 'ਤੇ ਆ ਜਾਂਦੇ ਨੇ, ਕੀ ਉਹ ਵੀ ਆਪਣੀ ਸਕਿੱਲਸ ਨੂੰ ਅਪਗ੍ਰੇਡ ਕਰ ਸਕਦੇ ਨੇ? ਬਿਲਕੁਲ ਤਰਨ ਜੀ, ਬਹੁਤ ਸਾਰੇ ਬੱਚੇ ਇਹੋ ਜਿਹੇ ਆਉਂਦੇ ਨੇ ਜਿਹੜੇ ਮਾਸਟਰਸ ਕਰਨਾ ਚਾਹੁੰਦੇ ਨੇ ਜਾਂ ਕੋਈ ਆਪਣੇ ਕੋਰਸ ਦੇ ਵਿੱਚ ਹੋਰ ਐਕਸੈਲ ਕਰਨਾ ਚਾਹੁੰਦੇ ਨੇ। ਐਬਸੋਲੂਟਲੀ ਦਿਸ ਇਜ਼ ਐਨ ਓਪਰਚੁਨਿਟੀ ਫੋਰ ਦੈਮ ਐਜ਼ ਵੈਲ, ਸੋ ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਸਕਦੇ ਨੇ। ਤਰਨ ਜੀ, ਇਹਦੇ ਨਾਲ ਇੱਕ ਹੋਰ ਚੀਜ਼ ਜਿਹੜੀ ਹੋਈ ਹੈ, ਨੋਮੈਡ ਸਟ੍ਰੈਟੇਜੀ। ਨੋਮੈਡ ਸਟ੍ਰੈਟੇਜੀ ਇੱਕ ਚੀਜ਼ ਨਵੀਂ ਹਾਈਲਾਈਟ ਕੀਤੀ ਗਈ ਹੈ। ਨੋਮੈਡ ਸਟ੍ਰੈਟੇਜੀ ਹੈਗੀ ਕੀ ਹੈ? ਨੋਮੈਡ ਹੁੰਦੇ ਕਿਹੜੇ ਹੈ? ਜਿਹੜੇ ਵੈਗਾ ਬਾਉਂਡਸ ਅਸੀਂ ਕਹਿ ਲਏ, ਜਿਹੜੇ ਘੁੰਮਦੇ ਰਹਿੰਦੇ ਨੇ, ਹੈ ਉਹ ਨੋਮੈਡਸ ਹੋ ਗਏ, ਜਿਹੜੇ ਆਪਣੇ ਜਾਨਵਰਾਂ ਨੂੰ ਲੈ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲੇ ਗਏ। ਸੋ ਨੋਮੈਡ ਸਟ੍ਰੈਟੇਜੀ ਦੇ ਵਿੱਚ ਇਹ ਵੀ ਕੁਲੀਅਨ ਕਾਨਫਰੰਸ ਦੇ ਵਿੱਚ ਹੋਇਆ, ਇਹਦੇ ਵਿੱਚ ਕੀ ਕੀਤਾ, ਜਿਹੜੇ ਆਈਟੀ ਵਰਕਰਸ ਹੈਗੇ ਨੇ ਜਾਂ ਆਈਟੀ ਦੇ ਵਿੱਚ ਕਿਸੇ ਵੀ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ, ਉਹ ਇਹਦਾ ਵੀਜ਼ਾ ਲੈ ਸਕਦੇ ਨੇ। ਸੋ 6 ਮਹੀਨੇ ਵਾਸਤੇ ਉਹ ਕੈਨੇਡਾ ਆ ਕੇ ਆਪਣੀ ਹੋਮ ਜਿੱਥੇ ਵੀ ਕੰਟਰੀ ਦੇ ਵਿੱਚ ਜੋਬ ਕਰਦੇ ਨੇ, ਇੰਡੀਆ ਦੇ ਵਿੱਚ ਕਰਦੇ ਨੇ, USA ਦੇ ਵਿੱਚ, ਉਹਦੇ ਵੀਜ਼ਾ ਦੇ ਉੱਤੇ ਉਹ 6 ਮਹੀਨੇ ਕੈਨੇਡਾ ਆ ਕੇ ਰਹਿ ਸਕਦੇ ਨੇ, ਆਪਣੀ ਜੋਬ ਕੰਟੀਨਿਊ ਕਰ ਸਕਦੇ ਨੇ, ਐਂਡ ਇਨ ਦਾ ਮੀਨ ਟਾਈਮ ਇੱਥੇ ਓਪਰਚੁਨਿਟੀ ਆਪਣੇ ਵਾਸਤੇ ਲੱਭ ਸਕਦੇ ਨੇ। ਸੋ ਉਹ ਓਪਰਚੁਨਿਟੀ ਲੈ ਕੇ LMIA ਲੈ ਕੇ ਜਾਂ ਟੈਲੈਂਟ ਸਟ੍ਰੀਮ ਦੇ ਵਿੱਚ ਜਾ ਕੇ ਉਹ ਆਪਣੀ ਅਗਲੇ ਇਨਹੈਂਸਮੈਂਟਸ ਦੇ ਵਿੱਚ ਜਾ ਸਕਦੇ ਨੇ। ਸੋ ਇਸ ਟਾਈਮ ਗਵਰਨਮੈਂਟ ਕੋਈ ਨਹੀਂ ਚਾਹੁੰਦੀ ਕਿ ਕੋਈ ਵੀ ਟੈਲੈਂਟ ਅਸੀਂ ਛੱਡੀਏ, ਐਂਡ ਆਹ ਜਿਹੜਾ ਇਨੀਸ਼ੀਏਟਿਵਸ ਲਿੱਤੇ ਜਾ ਰਹੇ ਨੇ, ਐਟ ਸ਼ਾਰਟ ਟਰਮ ਇਨੀਸ਼ੀਏਟਿਵਸ ਨਹੀਂ ਹੈਗੇ ਤਰਨ ਜੀ, 2-3 ਮਹੀਨੇ ਦੇ ਵਿੱਚ ਮਿਰੇਕਲਸ ਨਹੀਂ ਦਿਖਾਉਣ ਲੱਗੇ, ਬਟ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਡਰਾਸਟਿਕਲੀ ਅਸੀਂ ਮੈਜਰਸ ਦੇਖਾਂਗੇ ਕਿ ਡਰਾਸਟਿਕ ਇੰਪਰੂਵਮੈਂਟਸ ਦੇਖਾਂਗੇ। ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ, ਇਹਦੇ ਵਿੱਚ ਸਰ ਫਿਰ ਇਹ ਜ਼ਿਆਦਾਤਰ ਟੈਲੈਂਟ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਨੇ, ਪਰ ਜਿਹੜੇ ਆਲਰੇਡੀ ਇੱਥੇ 6 ਲੱਖ ਦੇ ਕਰੀਬ ਆਪਾਂ ਸਟੂਡੈਂਟਸ ਦੀ ਗੱਲ ਕਰ ਲਈਏ ਜਾਂ ਵਰਕ ਪਰਮਿਟ ਹੋਲਡਰਸ ਦੀ ਗੱਲ ਕਰ ਲਈਏ, ਆਈ ਥਿੰਕ 1 ਮਿਲੀਅਨ ਦੇ ਕਰੀਬ ਇਸ ਵਕਤ ਅੰਕੜਾ ਹੈਗਾ 2021 ਦੇ ਜੋ ਅੰਕੜਿਆਂ ਦੀ ਗੱਲ ਕਰੀਏ, ਤਾਂ ਇਸ ਤੋਂ ਬਾਅਦ ਹੁਣ ਜਿਹੜੇ ਉਹ ਸਟੂਡੈਂਟਸ ਹੈਗੇ ਆ, ਕਿਉਂਕਿ ਐਕਸਪ੍ਰੈਸ ਐਂਟਰੀ ਦੇ ਡਰੋਸ ਦੀ ਗੱਲ ਕਰੀਏ, ਐਕਸਪੀਰੀਅੰਸ ਦੀ ਕਲਾਸ ਦੀ ਹਜੇ ਤੱਕ ਆਪਾਂ ਨਹੀਂ ਦੇਖ ਰਹੇ ਹੈਗੇ ਕਿ ਕੋਈ ਡਰੋਸ ਨਿਕਲੇ ਹੋਣ, ਕੀ ਉਹ ਆਪਣੇ ਸਕਿੱਲਸ ਨੂੰ ਅਪਡੇਟ ਕਰਕੇ ਫਿਰ ਇਹਦੇ ਵਿੱਚ ਕੁਆਲੀਫਾਈ ਕਰਨਗੇ ਜਾਂ ਉਹਨਾਂ ਲਈ ਫਿਰ ਕੀ ਆਪਸ਼ਨ ਬਚਦੇ ਆ? ਤਰਨ, ਉਹਨਾਂ ਵਾਸਤੇ ਵੀ ਗਵਰਨਮੈਂਟ ਵਿਲ ਲੁੱਕ ਇਨ ਟੂ ਇਟ, ਬਟ ਅੱਜ ਦੀ ਤਰੀਕ ਦੇ ਵਿੱਚ ਮੈਂ ਉਹਦੇ ਵਿੱਚ ਨਹੀਂ ਜਾਊਂਗਾ ਜ਼ਿਆਦਾ, ਬਿਕੋਜ਼ ਜੇ ਮੈਂ ਕੋਈ ਇਹੋ ਜਿਹੀ ਸਟੇਟਮੈਂਟ ਦਿੱਤੀ ਤਾਂ ਬੱਚਿਆਂ ਨੇ ਕੰਮ ਛੱਡ ਕੇ ਓਨਟੈਰੀਓ ਦੇ ਵਿੱਚ ਹੀ ਰਹਿ ਜਾਣਾ। ਮੈਂ ਕਹੂੰਗਾ ਪਹਿਲੇ ਆਪਣੀ PR ਨੂੰ ਦੇਖੋ, ਅੱਜ ਦੇ ਰੂਲਸ ਦੇ ਹਿਸਾਬ ਦੇ ਨਾਲ ਕਿਹੜੀ ਪ੍ਰੋਵਿੰਸ ਤੁਹਾਡੇ ਵਾਸਤੇ ਬੈਸਟ ਸੂਟਡ ਹੈਗਾ, ਉਹਦੇ ਵਿੱਚ ਮੂਵ ਕਰਕੇ ਜੋਬਸ ਕਰੋ ਐਂਡ ਆਪਣੀ PR ਲਓ, ਐਂਡ ਜਿੱਥੇ ਵੀ ਤੁਹਾਨੂੰ ਸਕਿੱਲ ਇੰਪਰੂਵਮੈਂਟਸ ਦੀ ਤੁਹਾਨੂੰ ਓਪਰਚੁਨਿਟੀ ਮਿਲਦੀ ਹੈ, ਐਜੂਕੇਸ਼ਨ ਇੰਪਰੂਵਮੈਂਟ ਦੀ ਓਪਰਚੁਨਿਟੀ ਮਿਲਦੀ ਹੈ, ਹੁਣ ਤਾਂ ਗਵਰਨਮੈਂਟ ਨੇ ਅਨਾਊਂਸ ਕਰਤਾ ਤੂੰ ਗ੍ਰੈਬ ਦੈਟ ਓਪਰਚੁਨਿਟੀ, ਬਿਕੋਜ਼ ਮੇਰੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਹੈਗੇ ਨੇ ਜਿਹੜੇ ਅੱਗੇ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਕਰਨਾ ਚਾਹੁੰਦੇ ਨੇ, ਬਟ ਉਹ ਨਾਲ ਦੀ ਨਾਲ ਚਾਹੁੰਦੇ ਹੈ ਕਿ ਪਹਿਲੇ ਵਰਕ ਪਰਮਿਟ ਦੇ ਨਾਲ ਪੀ। ਸੋ ਹੁਣ ਦੋਨੋਂ ਚੀਜ਼ਾਂ ਉਹਨਾਂ ਦੀ ਨਾਲ ਪੋਸੀਬਲ ਹੋ ਸਕਦੀਆਂ। ਤਰਨ, ਇਸ ਟਾਈਮ 'ਤੇ ਜਿੰਨੇ ਕੁ ਨੰਬਰ ਅਸੀਂ ਟਾਰਗੇਟ ਕੀਤੇ ਜਾ ਰਹੇ ਨੇ ਇਮੀਗ੍ਰੈਂਟਸ ਨੂੰ, 4,65,000, 4,85,000, 2025 ਦੇ ਵਿੱਚ 5 ਲੱਖ, ਵੀ ਹੈਵ ਟੂ ਫਾਰ ਐਕਸੀਡ ਦੈਮ। ਉਹਦਾ ਰੀਜ਼ਨ ਕੀ ਹੈਗਾ, ਪਹਿਲੇ ਇੱਕ ਕੈਨੇਡੀਅਨ ਰਿਟਾਇਰ ਹੁੰਦਾ ਸੀਗਾ ਅਤੇ 7 ਵਰਕਰਸ ਹੁੰਦੇ ਸੀਗੇ ਉਹਨਾਂ ਨੂੰ ਉਹਨੂੰ ਆਫਸੈਟ ਕਰਨ ਵਾਸਤੇ, ਅੱਜ ਦੀ ਤਰੀਕ ਦੇ ਵਿੱਚ 3 ਵਰਕਰਸ ਰਹਿ ਗਏ ਨੇ ਇੱਕ ਬੰਦੇ ਪਿੱਛੇ। ਐਂਡ ਜੇ ਸਿਰਫ ਇਸੇ ਪੇਸ 'ਤੇ ਚੱਲਦੀ ਰਹੀ, ਸਿਰਫ ਜੇ 4.5 ਲੱਖ ਅਸੀਂ ਮਕਾਨਾਂ ਦੀ ਕਹਿ ਰਹੇ ਹਾਂ ਕਿ ਕੀਮਤਾਂ ਬਹੁਤ ਵੱਧ ਗਈਆਂ, ਅਸੀਂ ਅਕੋਮੋਡੇਟ ਨਹੀਂ ਕਰ ਸਕਦੇ, ਬਟ ਜੇ ਸਿਰਫ ਇਸੇ ਪੇਸ 'ਤੇ ਵੀ ਚੱਲਦੀ ਰਹੀ ਤੇ ਅਗਲੇ 10 ਸਾਲਾਂ ਬਾਅਦ 2036 ਦੇ ਵਿੱਚ ਸਿਰਫ ਇੱਕ ਰਿਟਾਇਰੀ ਪਿੱਛੇ ਇੱਕ ਬੰਦਾ ਰਹਿ ਜਾਣਾ, ਸੋ ਉਹਨਾਂ ਜਾਂ 2 ਬੰਦੇ ਰਹਿ ਜਾਣੇ ਆ, ਸੋ ਉਹਨਾਂ ਨੂੰ ਆਫਸੈਟ ਕਰਨਾ ਬਹੁਤ ਜ਼ਰੂਰੀ ਹੈ। ਗਵਰਨਮੈਂਟ ਇਸ ਵਾਸਤੇ ਨੇ ਡਰਾਸਟਿਕ ਮੈਜਰਸ ਲੈ ਰਹੇ ਨੇ, ਦੇ ਵਾਂਟ ਟੂ ਗ੍ਰੈਬ ਟੈਲੈਂਟ, ਦੇ ਵਾਂਟ ਟੂ ਬ੍ਰਿੰਗ ਇਨ ਵਰਕਰਸ, ਦੇ ਵਾਂਟ ਟੂ ਦੇਖੋ ਹੁਣ ਜਿਹੜੇ 6 ਟਾਰਗੇਟਸ ਕੀਤੀਆਂ ਜਾ ਰਹੀਆਂ ਸਟ੍ਰੀਮ, ਉਹਦੇ ਵਿੱਚ ਇੰਜੀਨੀਅਰਸ ਵੀ ਆ ਰਹੇ ਨੇ, ਕੰਟਰੈਕਟਰਸ ਵੀ ਆ ਰਹੇ ਨੇ, ਟਰਾਂਸਪੋਰਟੇਸ਼ਨ ਵਾਲੇ ਵੀ ਆ ਰਹੇ ਨੇ, ਫਾਰਮ ਹੈਲਥ ਕੇਅਰ ਵਾਲੇ ਵੀ ਆ ਰਹੇ ਨੇ, ਉਸ ਤੋਂ ਬਾਅਦ ਈਵਨ ਫਾਰਮ ਸੈਕਟਰ ਦੇ ਜਿਹੜੇ ਹੈਗੇ ਨੇ, ਐਗਰੀਕਲਚਰ ਸੈਕਟਰ ਦੇ ਵਿੱਚ ਉਹ ਵੀ ਆ ਰਹੇ ਨੇ, ਸੋ ਫ੍ਰੈਂਚ ਸਪੀਕਿੰਗ ਵੀ ਆ ਰਹੇ ਨੇ, ਸੋ ਗਵਰਨਮੈਂਟ ਇਸ ਟਾਈਮ 'ਤੇ ਇਨੀਸ਼ੀਏਟਿਵਸ ਬਹੁਤ ਅੱਛੇ ਲੈ ਰਹੀ ਹੈ। ਜਿਵੇਂ ਤੁਸੀਂ ਇਨੀਸ਼ੀਏਟਿਵਸ ਦੀ ਗੱਲ ਕੀਤੀ ਹੈ, ਐਂਟਰਪ੍ਰੀਨਿਓਰਸ ਦੀ ਵੀ ਗੱਲ ਥੋੜ੍ਹੀ ਜਿਹੀ ਆਪਾਂ ਕਰ ਲਈਏ ਕਿ ਉਹਨਾਂ ਦੇ ਲਈ ਇਸ ਵਕਤ ਕੀ ਆਪਸ਼ਨਸ ਹੈਗੇ ਕੈਨੇਡਾ 'ਚ? ਤਰਨ, ਇੱਕ ਨਾ ਕੈਟੇਗਰੀ ਐਗਜ਼ਿਸਟ ਕਰਦੀ ਹੈ ਓਨਰ ਓਪਰੇਟਰ ਜਾਂ ਇੰਟਰਾ ਕੰਪਨੀ ਟ੍ਰਾਂਸਫਰ,
ਉਹਦੇ ਵਿੱਚ ਪਹਿਲਾਂ ਤਕਰੀਬਨ 1000 ਐਪਲੀਕੇਸ਼ਨਸ ਦਾ ਕੈਪ ਸੀਗਾ, ਹਰ ਸਾਲ 1000 ਐਪਲੀਕੇਸ਼ਨਸ ਦੇ ਆਸ-ਪਾਸ ਪ੍ਰੋਸੈਸ ਹੁੰਦੀਆਂ ਸੀਗੀਆਂ। ਹੁਣ ਉਹ ਕੋਟਾ ਜਿਹੜੇ ਕੰਪਨੀਜ਼ ਇਨਕਾਰਪੋਰੇਟ ਕਰਕੇ ਇੱਥੇ ਆਪਣੀ ਆਪਣੇ ਐਂਟਰਪ੍ਰੀਨਿਓਰਸ਼ਿਪ 'ਤੇ ਜਾਣਾ ਚਾਹੁੰਦੇ ਸੀ, ਉਹ ਕੋਟਾ ਵੀ ਵੱਧ ਕੇ 3500 ਐਪਲੀਕੇਸ਼ਨਸ ਦਾ ਹੋ ਗਿਆ। ਇਸ ਟਾਈਮ 'ਤੇ ਗੌਰਮੈਂਟ ਚਾਹੁੰਦੀ ਹੈਗੀ ਹੈ, ਪ੍ਰਮੋਟ ਕਰਦੀ ਪਈ ਹੈ ਕਿ ਆਪਣਾ ਆ ਕੇ ਬਿਜ਼ਨਸ ਕ੍ਰੀਏਟ ਕਰੋ ਕੈਨੇਡਾ ਦੇ ਵਿੱਚ। ਜਦੋਂ ਬਿਜ਼ਨਸ ਕ੍ਰੀਏਟ ਕਰੋਗੇ ਤੁਸੀਂ ਓਪਰਚੁਨਿਟੀ ਤੁਹਾਡੇ ਵਾਸਤੇ ਵੱਧ ਜਾਣਗੀਆਂ, ਤੁਸੀਂ ਜੋਬ ਕ੍ਰੀਏਟ ਕਰ ਰਹੇ ਹੋ ਕੈਨੇਡੀਅਨ, ਅਤੇ ਗੌਰਮੈਂਟ ਨਹੀਂ ਚਾਹੁੰਦੀ ਕਿ ਜਿਹੜਾ ਬੰਦੇ ਨੇ ਕੈਨੇਡਾ 'ਚ ਇਨਵੈਸਟ ਕੀਤਾ ਹੈ, ਜੋਬ ਕ੍ਰੀਏਟ ਕੀਤੀਆਂ, ਉਹ ਵਾਪਸ ਜਾਵੇ। ਸੋ ਉਹਦੇ ਵਾਸਤੇ ਇੰਟਰਾ ਕੰਪਨੀ ਟ੍ਰਾਂਸਫਰੀ, PNP ਓਪਰੇਸ਼ਨ, ਬਹੁਤ ਸਾਰੀਆਂ ਚੀਜ਼ਾਂ ਐਗਜ਼ਿਸਟ ਕਰ ਰਹੀਆਂ। ਜਿਵੇਂ ਤੁਸੀਂ ਐਗਜ਼ਿਸਟ ਕਰ ਰਹੀ ਹੈ ਗੱਲ ਕੀਤੀ ਹੈ, ਇਸ ਵਕਤ ਟੈਲੈਂਟ ਨੂੰ ਕਾਫੀ ਜ਼ਿਆਦਾ ਜਿਹੜਾ ਆ ਕੈਨੇਡਾ ਹੁੰਗਾਰਾ ਦੇ ਰਿਹਾ ਵਾ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਿਵੇਂ ਚਾਹੇ ਕੋਈ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਆ, ਉਹਨਾਂ ਦਾ ਕੋਈ ਐਵੇਂ ਦਾ ਪਿੱਛੇ ਬੈਕਗ੍ਰਾਊਂਡ ਹੈਗਾ ਆ, ਉਹਨਾਂ ਲਈ ਇਸ ਵਕਤ ਕੈਨੇਡਾ ਦੇ ਵਿੱਚ ਇਹਨਾਂ ਡਰਾਸ ਦੇ ਵਿੱਚ ਕੀ ਓਪਰਚੁਨਿਟੀਜ਼ ਹੋ ਸਕਦੀਆਂ ਨੇ? ਬਿਲਕੁਲ ਤਰਨ ਜੀ, ਜੇ ਇਹਨਾਂ ਡਰਾਸ ਦੇ ਵਿੱਚ ਹੁਣ ਜਿਹੜੇ ਵੀ ਹੈਲਥ ਕੇਅਰ ਨਾਲ ਰਿਲੇਟਡ ਹੈਗੇ ਨੇ, ਕਿਸੇ ਵੀ ਫੀਲਡ ਦੇ ਨਾਲ ਹੈਗੇ ਹੋ, ਭਾਵੇਂ ਤੁਸੀਂ ਫਿਜ਼ੀਸ਼ੀਅਨ ਹੈਗੇ ਹੋ, ਭਾਵੇਂ ਨਰਸ ਹੈਗੇ ਹੋ, ਭਾਵੇਂ ਡਾਕਟਰ ਹੈਗੇ ਹੋ, ਭਾਵੇਂ ਆਪਥੋਮੀਟ੍ਰਿਸਟ ਹੈਗੇ ਹੋ, ਆਪਥਮੋਲੋਜਿਸਟ ਹੈਗੇ ਹੋ, ਫਿਜ਼ੀਓਥੈਰੇਪਿਸਟ ਹੈਗੇ ਹੋ, ਫਾਰਮਾਸਿਸਟ ਹੈਗੇ ਹੋ, ਲੈਬੋਰੇਟਰੀ ਟੈਕਨੀਸ਼ੀਅਨਸ ਹੈਗੇ ਹੋ, ਆਡੀਓਲੋਜਿਸਟ ਹੈਗੇ ਹੋ, ਸਪੀਚ ਥੈਰੇਪਿਸਟ ਹੈਗੇ ਹੋ, ਟੈਕਨੀਸ਼ੀਅਨਸ ਹੈਗੇ ਹੋ, ਤੁਹਾਡੇ ਵਾਸਤੇ ਸਾਰੀਆਂ ਓਪਰਚੁਨਿਟੀਜ਼ ਐਗਜ਼ਿਸਟ ਕਰ ਰਹੀਆਂ। ਓਨਲੀ ਥਿੰਗ ਇਜ਼, ਅੱਜ ਜਿਹੜਾ ਡਰਾ ਗਿਆ 476 ਕਿਤੇ ਗਿਆ, ਬਟ ਜਿਸ ਦਿਨ 1500 'ਤੇ ਡਰਾ ਜਾਏਗਾ, ਸਕੋਰ ਹੋਰ ਥੱਲੇ ਚਲਾ ਜਾਏਗਾ। ਉਸ ਤੋਂ ਬਾਅਦ ਸਟੈਮ ਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥਮੈਟਿਕਸ, ਜਿੰਨੇ ਵੀ ਦੋਸਤ ਸਾਡੇ ਇੰਜੀਨੀਅਰਿੰਗ ਫੀਲਡ ਦੇ ਨਾਲ ਰਿਲੇਟਡ ਹੈਗੇ ਨੇ, ਮੈਥਮੈਟਿਕਸ ਨਾਲ, ਡਾਟਾ ਐਨਾਲਿਸਟ ਦੇ ਨਾਲ ਰਿਲੇਸ਼ਨ ਹੈਗਾ ਉਹਨਾਂ ਦਾ, IT ਦੇ ਨਾਲ, ਸੋਫਟਵੇਅਰ ਦੇ ਨਾਲ, ਡਿਵੈਲਪਮੈਂਟ ਦੇ ਨਾਲ ਰਿਲੇਸ਼ਨ ਹੈਗਾ, ਉਹ ਸਾਰਿਆਂ ਵਾਸਤੇ ਓਪਰਚੁਨਿਟੀਜ਼ ਆ ਰਹੀਆਂ। ਅਸੀਂ ਸਿਵਲ ਇੰਜੀਨੀਅਰਸ ਦੀ ਗੱਲ ਕਰ ਲਈਏ, ਅਸੀਂ ਆਰਕੀਟੈਕਚਰਸ ਦੀ ਗੱਲ ਕਰ ਲਈਏ, ਸਾਰਿਆਂ ਵਾਸਤੇ ਓਪਰਚੁਨਿਟੀਜ਼ ਆ ਰਹੀਆਂ ਹੈਗੀਆਂ। ਸੋ ਦਿਸ ਪ੍ਰੋਬਬਲੀ ਇਜ਼ ਅ ਗੁੱਡ ਈਅਰ ਫੋਰ ਆਲ ਦੀਸ ਇਨੀਸ਼ੀਏਟਿਵਸ ਐਂਡ ਚੇਂਜਸ ਦੈਟ ਆਰ ਹੈਪਨਿੰਗ ਐਟ ਦਿਸ। ਸਰ, ਆਉਣ ਵਾਲੇ ਸਮੇਂ ਵਿੱਚ ਵੀ ਓਕਿਊਪੇਸ਼ਨ ਜਿਹੜੇ ਆ ਉਹੀ ਡਰਾਸ ਵੇਖਣ ਨੂੰ ਮਿਲਣਗੇ, ਸਪੈਸਿਫਿਕ ਡਰਾਸ ਜਾਂ ਫਿਰ ਹੋਰ ਵੀ ਡਰਾਸ ਦੇ ਵੱਲ ਥੋੜਾ ਧਿਆਨ ਕੇਂਦਰਿਤ ਰਹੇਗਾ? ਤਰਨ, ਦੋਨੋਂ ਮੇਰੇ ਅਕੋਰਡਿੰਗ ਦੋਨੋਂ ਡਰਾਸ ਪੈਰਲ ਚੱਲਣਗੇ ਜੀ। ਵੀ ਵਿਲ ਹੈਵ ਮੋਰ ਓਕਿਊਪੇਸ਼ਨ ਸਪੈਸਿਫਿਕ ਡਰਾਸ ਐਂਡ ਨਾਲ ਦੀ ਨਾਲ ਵੀ ਵਿਲ ਸੀ ਮੋਰ ਆਫ ਰੈਗੂਲਰ ਐਕਸਪ੍ਰੈਸ ਐਂਟਰੀ ਡਰਾਸ ਐਂਡ ਟ੍ਰੇਡਸ। PNP ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਸਕਿੱਲ ਨੂੰ ਹੀ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਆ, ਸੋ ਇਹਦੇ ਵਿੱਚ ਕੀ ਆਪਸ਼ਨਸ ਹੋ ਸਕਦੇ ਨੇ? ਤਰਨ, ਐਬਸੋਲੂਟਲੀ ਇਸ ਟਾਈਮ 'ਤੇ ਤਿੰਨ ਸੈਕਟਰਸ ਨੂੰ ਹਾਈਲਾਈਟ ਕਰਨਾ ਹੀ ਕਰਨਾ ਜੀ। ਟ੍ਰੇਡਸ ਹੋ ਗਏ, ਟ੍ਰੇਡਸ ਦੇ ਵਿੱਚ ਵੈਲਡਰਸ, ਇਲੈਕਟ੍ਰੀਸ਼ੀਅਨਸ, ਪਲੰਬਰ, ਮਸ਼ੀਨਿਸਟ, ਸਟੀਲ ਫੈਬਰੀਕੇਟਰਸ, ਇਹਨਾਂ ਦੀਆਂ ਓਪਨਿੰਗਸ ਕਾਫੀ ਜ਼ਿਆਦਾ ਹੈ, ਮਸ਼ੀਨਿਸ ਦੀਆਂ ਓਪਨਿੰਗਸ ਕਾਫੀ ਜ਼ਿਆਦਾ ਹੈਗੀਆਂ। ਅਸੀਂ ਉਸ ਤੋਂ ਬਾਅਦ ਜੇ ਗੱਲ ਕਰ ਲਈਏ, ਅਸੀਂ ਹੈਲਥ ਕੇਅਰ, ਦਿਸ ਇਜ਼ ਅਨਦਰ ਸੈਕਟਰ, ਤੀਸਰਾ ਹੈਗਾ IT ਨਾਲ ਰਿਲੇਟਡ, ਸੋਫਟਵੇਅਰ ਨਾਲ ਰਿਲੇਟਡ, ਇਸ ਓਕੂਪੇਸ਼ਨ ਦੇ ਵਿੱਚ ਬਹੁਤ ਸਾਰੀਆਂ ਆਪਸ਼ਨ। ਸੋ ਓਨਟੈਰੀਓ ਦੇ PNP ਦੇ ਡਰਾਜ਼ ਅਸੀਂ ਮੈਕਸੀਮਮ ਇਹਨਾਂ ਤਿੰਨਾਂ ਫੀਲਡਸ ਦੇ ਹੈਗੇ ਨੇ, ਵਿੱਚ ਕੁਛ ਇੱਕ ਡਰਾਜ਼, ਇੱਕ ਡਰਾ ਆਇਆ ਸੀਗਾ ਜਿਹਦੇ ਵਿੱਚ ਟਰੱਕ ਡਰਾਈਵਰਸ ਨੂੰ ਵੀ ਪਿੱਕ ਕੀਤਾ ਗਿਆ ਸੀਗਾ, ਬਟ ਮੋਰ ਔਰ ਲੈਸ ਇਹਨਾਂ ਟ੍ਰੇਡਸ ਦੇ ਉੱਤੇ ਹੀ ਐਪਲੀਕੇਸ਼ਨਸ ਓਨਟੈਰੀਓ ਨੇ ਪਿੱਕ ਕਰਨੀਆਂ ਫੋਰ ਦਿਸ ਈਅਰ। ਸਰ, ਇਸ ਤੋਂ ਇਲਾਵਾ ਜੇ ਮੈਂ ਬਾਕੀ ਪ੍ਰੋਵਿੰਸਸ ਦੀ ਗੱਲ ਕਰਾਂ ਜਾਂ ਐਟਲਾਂਟਿਕ ਪ੍ਰੋਵਿੰਸਸ ਦੀ ਗੱਲ ਕਰਾਂ, ਸਟੂਡੈਂਟਸ ਦੇ ਲਈ ਆਪਸ਼ਨਸ ਦੇ ਮੈਂ ਬਾਰੇ ਪੁੱਛਾਂ, PNP ਇੱਕ ਕਿਵੇਂ ਦਾ ਆਪਸ਼ਨ ਹੋ ਸਕਦਾ ਅਤੇ ਕਿਹੜੇ ਉੱਥੇ ਜ਼ਿਆਦਾਤਰ ਫੀਲਡਸ ਦੇ ਵਿੱਚ ਜਿਹੜੀਆਂ ਜੋਬਸ ਹੈਗੀਆਂ ਨੇ ਉਹਨਾਂ ਦੇ ਬੇਸ ਦੇ ਉੱਤੇ ਉਹ PNP ਦੇ ਲਈ ਕੁਆਲੀਫਾਈ ਕਰ ਸਕਦੇ ਨੇ? ਤਰਨ, ਅੱਜ ਦੀ ਤਰੀਕ ਦੇ ਵਿੱਚ ਬਲੂ ਕਾਲਰ ਜੋਬਸ ਜ਼ਿਆਦਾ ਅਵੇਲੇਬਲ ਹੈਗੀਆਂ, ਬਿਕੋਜ਼ ਹਾਲੇ ਵੀ ਅਸੀਂ ਪਹਿਲੇ ਗੱਲ ਕਰ ਰਹੇ ਸੀਗੇ 2022 ਦੇ ਵਿੱਚ ਜਿਹੜਾ ਸੀਗਾ 9,42,000 ਦੇ ਆਸ ਪਾਸ ਜੋਬ ਵੈਕੈਂਸੀਜ਼ ਕੈਨੇਡਾ ਦੇ ਵਿੱਚ ਐਗਜ਼ਿਸਟ ਕਰ ਰਹੀ ਸੀ। ਅੱਜ ਦੀ ਤਰੀਕ ਦੇ ਵਿੱਚ ਜਿਹੜਾ ਅਨਇੰਪਲੋਇਮੈਂਟ ਰੇਟ ਹੈਗਾ ਉਹ ਲੀਸਟ ਇਨ ਦਾ ਹਿਸਟਰੀ ਦੇ ਵਿੱਚ ਅਸੀਂ ਖੜੇ ਹੈਗੇ ਹਾਂ, 5.2 'ਤੇ ਆ ਗਏ ਹਾਂ, ਰਾਈਟ। ਉਹਦੇ ਬਾਵਜੂਦ ਵੀ 8.5 ਲੱਖ ਤੋਂ ਜ਼ਿਆਦਾ ਜੋਬ ਵੈਕੈਂਸੀਜ਼ ਇਸ ਟਾਈਮ 'ਤੇ ਵੀ ਕੈਨੇਡਾ ਦੇ ਵਿੱਚ ਹੈਗੀਆਂ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਜੋਬਸ ਘੱਟ ਰਹੀਆਂ ਹੈਗੀਆਂ, ਜੋਬਸ ਮਿਲ ਨਹੀਂ ਰਹੀਆਂ ਸਟੂਡੈਂਟਸ ਨੂੰ, ਬਟ ਸਟੂਡੈਂਟਸ ਨੂੰ ਜੋਬ ਤਾਂ ਮਿਲਣਗੀਆਂ ਜੇ ਤੁਸੀਂ GTA ਨੂੰ ਛੱਡੋਗੇ। GTA ਤੋਂ ਬਾਹਰ ਹਲੇ ਵੀ ਬਹੁਤ ਸਾਰੀਆਂ ਵੈਕੈਂਸੀਜ਼ ਹੈਗੀਆਂ, ਅਸੀਂ ਕੰਫਰਟ ਜ਼ੋਨ ਚੋਂ ਨਿਕਲਣਾ ਨਹੀਂ ਤੇ ਇੱਥੇ ਕੰਪਲੇਂਟ ਕਰੀ ਜਾਣੀ। ਗੱਲ ਕਰਾਂਗੇ, ਸਾਡਾ ਕਾਲਰ ਜੁੜ ਗਏ ਨੇ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਸਵਾਲ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੋਂ ਬ੍ਰੈਂਪਟਨ ਤੇ ਬੋਲਦੀ ਹਾਂ, ਮੇਰਾ ਬੇਟਾ ਨਿਊਜ਼ੀਲੈਂਡ 'ਚ ਆ ਜੀ, ਤੇ ਉਹ ਨਾ ਕਾਰਪੈਂਟਰ ਬਿਲਡਰ ਆ, ਤੇ ਉਹਨੂੰ ਉਸ ਕੋਲ 5 ਸਾਲ ਦਾ ਐਕਸਪੀਰੀਅੰਸ ਵੀ ਆ ਜੀ। ਉਹਦੇ ਲਈ ਜਿੱਦਾਂ ਕਿਹੜੇ ਪੇਪਰ ਆਪਾਂ ਨੂੰ ਜਦੋਂ ਆਪਾਂ ਐਕਸਪਰਸ ਐਂਟਰੀ ਜਾਂ ਕਾਹਦੇ ਵਿੱਚ ਆਪਾਂ ਲਾ ਸਕਦੇ ਹਾਂ ਇੱਥੇ, ਉਹਦੇ ਬਾਰੇ ਮੈਨੂੰ ਦੱਸਿਓ। ਤੁਸੀਂ TV ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। ਥੈਂਕ ਯੂ ਸੋ ਮਚ, ਤੁਸੀਂ ਪ੍ਰੋਗਰਾਮ 'ਚ ਕਾਲ ਕੀਤੀ ਹੈ ਜੀ। ਸਰ, ਓਕੇ, ਤੇ ਭੈਣ ਜੀ, ਜਿਹੜੀ ਜੇ ਵੈਲਡਿੰਗ ਦੇ ਵਿੱਚ ਤੁਹਾਡਾ ਬੇਟਾ ਹੈਗਾ, ਉਹਦੇ ਕੋਈ ਐਜੂਕੇਸ਼ਨ ਜਾਂ ਕੋਈ ਡਿਪਲੋਮਾ ਕੋਈ ਕੀਤੀ ਹੋਈ ਹੈ, ITI ਕੀਤੀ ਹੋਈ ਹੈ, 5 ਸਾਲ ਦਾ ਐਕਸਪੀਰੀਅੰਸ ਹੈਗਾ, ਉਹ ਆਰਾਮ ਨਾਲ ਕੈਨੇਡਾ ਦੇ ਵਿੱਚ ਆ ਸਕਦਾ। ਉਹਦੀ ਡਿਟੇਲਸ ਮੇਰੇ ਨਾਲ ਸ਼ੇਅਰ ਕਰ ਦਿਓ। 3 ਚੀਜ਼ਾਂ ਮੈਨੂੰ ਚਾਹੀਦੀਆਂ, ਸਭ ਤੋਂ ਪਹਿਲਾਂ ਉਹਦਾ CV ਚਾਹੀਦਾ ਜੀ, ਉਹਦਾ ਰੈਜ਼ੂਮੇ ਚਾਹੀਦਾ ਹੈਗਾ, ਜੇ ਉਹਦੀ ਡਿਗਰੀ ਅਸੈਸਮੈਂਟ ਹੋਈ ਹੋਈ ਹੈ ਜਾਂ ਉਹਦੇ ਕੋਲ ਆਈਲੈਟਸ ਹੈਗਾ, ਤੇ ਉਹ ਵੀ ਨਾਲ ਭੇਜ ਦਿਆ ਜੇ। ਸਿਰਫ ਜੇ ਆ ਮੈਨੂੰ ਭੇਜ ਦਿਓ, ਤੇ ਹੋ ਸਕਦਾ ਮੈਂ ਅਗਲੇ 10 ਦਿਨਾਂ ਦੇ ਵਿੱਚ ਹੀ ਉਹਦੀ ਇੰਟਰਵਿਊ ਕਰਵਾ ਕੇ
ਉਹਦਾ ਮੈਂ ਜੇ ਇੰਪਲੋਇਰ ਨਾਲ ਥਰੂ ਹੁੰਦਾ ਆ ਉਹਦਾ ਕੰਮ ਆਨਸਰ ਕਰ ਸਕਦਾ ਆਪਣੇ ਫੀਲਡ ਦੇ ਅਤੇ ਹੋ ਸਕਦਾ ਉਹਦੇ ਕੁਛ ਦਿਨਾਂ ਦੇ ਵਿੱਚ ਹੀ LMIA ਦੇ ਵਿੱਚ ਉਹ ਕੈਨੇਡਾ ਲੈਂਡ ਕਰ ਸਕੇ ਵਰਕ ਪਰਮਿਟ ਦੇ ਉੱਤੇ। ਸੋ ਇਸ ਟਾਈਮ 'ਤੇ ਟਰੇਡ ਦੇ ਉੱਤੇ ਮਸ਼ੀਨਿਸਟ, ਸਟੀਲ ਫੈਬਰੀਕੇਟਰਸ, CNC ਪ੍ਰੋਗਰਾਮਰਸ, ਲੈਥ ਮਸ਼ੀਨ ਦਾ ਜਿਹਨਾਂ ਕੋਲ ਐਕਸਪੀਰੀਅੰਸ ਹੈਗਾ ਆ, ਜਿਹਨਾਂ ਕੋਲ ਮੋਟਰ ਰੀਵੈਂਡਿੰਗ ਦਾ ਐਕਸਪੀਰੀਅੰਸ ਹੈਗਾ, ਜੇ ਕੋਈ ਵੀ ਦੋਸਤ ਸਾਨੂੰ ਸੁਣ ਰਿਹਾ ਆਪਣੀ ਡਿਟੇਲ ਸਾਡੇ ਨਾਲ ਸ਼ੇਅਰ ਕਰ ਦਿਉ। ਇਸੇ ਤਰ੍ਹਾਂ ਹੋਸਪਿਟੈਲਿਟੀ ਸੈਕਟਰ ਦੇ ਵਿੱਚ ਜੇ ਤੁਹਾਡੇ ਕੋਲ ਤੁਸੀਂ ਕਿਸੇ ਵੀ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਹੋਇਆ, ਐਜ਼ ਆ ਕੁੱਕ ਕੰਮ ਕੀਤਾ, ਐਜ਼ ਅਸਿਸਟੈਂਟ ਕੁੱਕ ਕੰਮ ਕੀਤਾ, ਐਜ਼ ਆ ਸਰਵਰ ਕੰਮ ਕੀਤਾ ਆ, ਜਾਂ ਐਜ਼ ਆ ਮੈਨੇਜਰ ਕੰਮ ਕੀਤਾ, ਜਾਂ ਸ਼ਿਫਟ ਸੁਪਰਵਾਈਜ਼ਰ ਕੰਮ ਕੀਤਾ ਆ, ਆਪਣੇ CVs ਮੈਨੂੰ ਫੋਰਵਰਡ ਕਰ ਦਿਓ। ਬਟ ਇੰਟਰਵਿਊ ਤੁਹਾਡੀ ਜ਼ਰੂਰ ਹੋਣੀ ਹੈਗੀ ਹੈ, ਬਿਕੋਜ਼ ਇੰਪਲੋਇਰ ਨੇ ਪੁੱਛਣਾ ਹੈਗਾ ਤੁਹਾਡੇ ਐਕਸਪੀਰੀਅੰਸ ਨੂੰ ਲੈ ਕੇ। ਐਂਡ ਕਦੀ ਵੀ ਫੈਬਰੀਕੇਟ ਕਰਨ ਦੀ ਕੋਸ਼ਿਸ਼ ਨਾ ਕਰੋ, ਫੈਬਰੀਕੇਟ ਜਦੋਂ ਵੀ ਕਰਦੇ ਹੋ ਤਾਂ ਤੁਹਾਨੂੰ ਤੰਗ ਕਰਦਾ ਹੈਗਾ। ਜੀ ਸਰ, ਤੁਹਾਡੇ ਕੋਲ ਜਿਹੜੀਆਂ ਜੋਬ ਓਪਰਚੁਨਿਟੀਜ਼ ਹੁੰਦੀਆਂ ਨੇ, ਜੇ ਕੋਈ ਦਰਸ਼ਕ ਇਸ ਵਕਤ ਦੇਖ ਰਹੇ ਨੇ, ਕੀ ਸਿਰਫ ਕੈਨੇਡਾ ਵਿੱਚ ਮੌਜੂਦ ਦਰਸ਼ਕਾਂ ਲਈ ਹੈ ਜਾਂ ਆਊਟਸਾਈਡ ਕੈਨੇਡਾ ਵੀ? ਤਰਨ, ਐਬਸੋਲੂਟਲੀ ਵਿਦ ਇਨ ਕੈਨੇਡਾ। ਓਕੇ ਤਰਨ ਜੀ, ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਜੀ, ICC ਇਮੀਗ੍ਰੇਸ਼ਨ ਦੇ ਸਾਨੂੰ 16 ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ ਇਮੀਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦੇ ਹਨ। RD ਤੋਂ MD ਤੋਂ ਇਲਾਵਾ ਸਾਡੇ ਹੋਰ ਵੀ ਇਮੀਗ੍ਰੇਸ਼ਨ ਕੰਸਲਟੈਂਟਸ ਸਾਡੇ ਆਫਿਸ ਦੇ ਵਿੱਚ ਹੈਗੇ ਨੇ। ਐਂਡ ਜਦੋਂ ਵੀ ਅਸੀਂ ਕੋਈ ਸੁਜੈਸ਼ਨ ਦਿੰਦੇ ਹਾਂ, ਅਸੀਂ 99% ਆਊਟ ਆਫ ਦਾ ਬਾਕਸ ਸੁਜੈਸ਼ਨ ਦਿੰਦੇ ਹਾਂ। ਕਈ ਵਾਰੀ ਉਹ ਐਕਸਪੈਕਟ ਵੀ ਕਰਕੇ ਨਹੀਂ ਆਇਆ ਹੁੰਦਾ ਕਿ ਮੈਂ ਆਹ ਸੁਜੈਸ਼ਨ ਵੀ ਮਿਲ ਸਕਦਾ ਹੈਗਾ। ਸੋ ਇਹੋ ਜਿਹੀ ਵੀ ਸੁਜੈਸ਼ਨ ICC ਇਮੀਗ੍ਰੇਸ਼ਨ ਦੇ ਸੀ ਦੇਣ ਵਾਸਤੇ ਮਸ਼ਹੂਰ ਹੈਗੇ ਹਾਂ, ਬਿਕੋਜ਼ ਕਈ ਵਾਰੀ ਸਟੇਟ ਪਰਮਾਨੈਂਟ ਰੈਜੀਡੈਂਸੀ ਤੁਹਾਨੂੰ ਨਹੀਂ ਨਜ਼ਰ ਆਉਂਦਾ ਕਿ ਪੋਸੀਬਲ ਹੈਗੀ ਹੈ। ਸੋ ਉਹ ਜਿਹੇ ਦੋਸਤਾਂ ਵਾਸਤੇ ਵੀ ਓਪਰਚੁਨਿਟੀਜ਼ ਕੀ ਹੈਗੀਆਂ ਉਹ ਅਸੀਂ ਡਿਸਕਸ ਕਰ ਸਕਦੇ ਹਾਂ, ਓਨਲੀ ਜੇ 1-on-1 ਸਾਡੇ ਨਾਲ ਅਪੁਆਇੰਟਮੈਂਟ ਬਣਾ ਕੇ ਆ ਕੇ ਡਿਸਕਸ ਕਰੋਗੇ। ਐਂਡ ਇੱਥੇ ਇੱਕ ਚੀਜ਼ ਜ਼ਰੂਰ ਹਾਈਲਾਈਟ ਕਰੂੰਗਾ ਕਿ ਸਾਡੇ ਕੋਲ ਇਸ ਟਾਈਮ ਓਪਨਿੰਗਸ ਟ੍ਰੇਡਸ ਦੇ ਵਿੱਚ ਹੈਗੀਆਂ, ਖਾਸ ਕਰ ਵੈਲਡਰਸ, ਮਸ਼ੀਨਿਸਟ, ਸਟੀਲ ਫੈਬਰੀਕੇਟਰਸ ਵਾਸਤੇ। ਜੇ ਤੁਹਾਡਾ ਐਕਸਪੀਰੀਅੰਸ ਇਹਨਾਂ ਫੀਲਡ ਦੇ ਵਿੱਚ ਮੋਟਰ ਰੀਵਾਇੰਡਿੰਗ ਦੇ ਵਿੱਚ ਹੈਗਾ ਆ, ਡੀਜ਼ਲ ਮਕੈਨਿਕ ਦਾ ਹੈਗਾ ਆ, ਹੈਵੀ ਇਕੁਪਮੈਂਟ ਮਕੈਨਿਕਸ ਦਾ ਹੈਗਾ, ਤਾਂ ਵੀ ਹੈਵ ਐਨ ਓਪਨਿੰਗਸ ਫੋਰ ਯੂ। ਇਹਦੇ ਨਾਲ ਨਾਲ ਹੈਲਥ ਕੇਅਰ ਦੇ ਵਿੱਚ ਸਾਡੇ ਕੋਲ ਕੁਛ ਓਪਨਿੰਗਸ ਮੌਜੂਦ ਹੈਗੀਆਂ। ਐਂਡ ਹੋਸਪਿਟੈਲਿਟੀ ਸੈਕਟਰ ਦੇ ਵਿੱਚ ਜੇ ਰੈਸਟ ਕੁੱਕ ਹੈਗੇ ਹੋ, ਸ਼ੈਫ ਹੈਗੇ ਹੋ, ਮੈਨੇਜਰ ਹੈਗੇ ਹੋ, ਸੁਪਰਵਾਈਜ਼ਰ ਹੈਗੇ ਹੋ, ਤਾਂ ਵੀ ਹੈਵ ਓਪਨਿੰਗਸ ਫੋਰ ਯੂ। ਇਮੀਗ੍ਰੇਸ਼ਨ ਦੀ ਕੋਈ ਵੀ ਕੇਸ ਡਿਸਕਸ ਕਰਨਾ ਚਾਹੁੰਦੇ ਹੈਗੇ ਹੋ, ਵਿਦ ਇਨ ਕੈਨੇਡਾ ਹੈਗੇ ਹੋ, ਓਪਰਚੁਨਿਟੀਜ਼ ਡਿਸਕਸ ਕਰਨਾ ਚਾਹੁੰਦੇ ਹੋ, ਇਕੱਲਾ ਟਰੈਕਿੰਗ ਦੇ ਉੱਤੇ ਨਾ ਫੋਕਸ ਰੱਖੋ, ਬਿਕੋਜ਼ ਸਾਡੀ ਕਮਿਊਨਿਟੀ ਟਰੈਕਿੰਗ ਦੇ ਪਿੱਛੇ ਆਉਂਦੀ ਹੈ, ਅਸੀਂ ਪਹਿਲੇ ਟਰੱਕ ਦਾ ਲਾਇਸੈਂਸ ਲੈਣਾ। ਫਿਰ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਐਕਸਪੀਰੀਅੰਸ ਡਰਾਈਵਰਸ ਵੀ ਹੈਗੇ ਨੇ, ਜਿਹੜੇ ਪਿਛਲੇ 10-10-15-15 ਸਾਲ ਤੋਂ ਵੀ ਜੋਬ ਕਰ ਰਹੇ ਨੇ, ਉਹਨਾਂ ਕੋਲ ਵੀ ਕੰਮ ਦੀ ਘਾਟ ਹੈਗੀ ਹੈ ਤਰਨ ਜੀ। ਸੋ ਨਵੇਂ ਡਰਾਈਵਰ ਨੂੰ ਤਾਂ ਇੰਪਲੋਇਰ ਨੇ ਲੈਣਾ ਵੀ ਨਹੀਂ ਹੈਗਾ। ਸੋ ਅੱਜ ਦੀ ਤਰੀਕ ਦੇ ਕਰੰਟ ਜੋਬ ਮਾਰਕੀਟ ਨੂੰ, ਕਰੰਟ ਟ੍ਰੈਂਡਸ ਨੂੰ ਦੇਖ ਕੇ ਚੱਲਿਆ ਕਰੋ ਕਿ ਮੇਰੇ ਵਾਸਤੇ ਅੱਜ ਦੀ ਤਰੀਕ ਕਿਹੜੀ ਓਪਰਚੁਨਿਟੀ ਹੈਗੀ ਉਹਨੂੰ ਮੈਂ ਗ੍ਰੈਬ ਕਰਨਾ। ਜੀ ਸਰ, ਤੁਹਾਡੇ ਨਾਲ ਕਦੋਂ, ਕਿਵੇਂ, ਕਿੱਥੇ ਕੰਟੈਕਟ ਕਰ ਸਕਦੇ ਨੇ? ਜੀ ਬਿਲਕੁਲ, ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ, 1137 ਡੇਰੀ ਰੋਡ 'ਤੇ, 1137 ਡੇਰੀ ਰੋਡ ਈਸਟ ਮਿਸਿਸਾਗਾ। ਸਾਡਾ ਕੋਈ ਵੀ ਆਫਿਸ ਇੰਡੀਆ, ਪਾਕਿਸਤਾਨ, ਮਿਡਲ ਈਸਟ ਦੇ ਵਿੱਚ ਨਹੀਂ ਹੈਗਾ, ਤੁਸੀਂ ਸਾਡੇ ਕੈਨੇਡੀਅਨ ਆਫਿਸ ਦੇ ਵਿੱਚ ਕੰਟੈਕਟ ਕਰਨਾ ਹੈਗਾ। ਈਮੇਲ ID ਸਾਡਾ ਹੈਗਾ info@icc-immigration.ca, ਫੋਨ ਨੰਬਰ ਹੈਗਾ 9054612424, ਐਂਡ ਸਾਡਾ ਵਟਸਐਪ ਨੰਬਰ ਹੈਗਾ ਜੀ 6478509000 6478509000। ਥੈਂਕ ਯੂ ਸੋ ਮਚ ਸਰ ਸਾਡੇ ਪ੍ਰੋਗਰਾਮ 'ਚ ਆਉਣ ਲਈ। ਥੈਂਕ ਯੂ ਤਰਨ ਜੀ, ਇਟਸ ਆਲਵੇਜ਼ ਅ ਪਲੇਜ਼। ਸੋ ਦੋਸਤੋ, ਇਹ ਸੀ ਸਾਡਾ ਪ੍ਰੋਗਰਾਮ ਇਮੀਗ੍ਰੇਸ਼ਨ ਮੈਟਰਸ। ਹੁਣ ਆਪਣੀ ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਆਪਣੇ ਪ੍ਰੋਸੈਸ ਨੂੰ ਡਿਸਕਸ ਕਰਨਾ ਚਾਹੁੰਦੇ ਹੋ, ਸਲਾਹ ਲੈਣਾ ਚਾਹੁੰਦੇ ਹੋ, ISS ਇਮੀਗ੍ਰੇਸ਼ਨ ਨੂੰ ਕੰਟੈਕਟ ਕਰ ਸਕਦੇ ਹੋ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ ਹਮਦਰਦ TV। ਸਤਿ ਸ਼੍ਰੀ ਅਕਾਲ।